जय साईं जी दी रबिक जय साईं जी 786 एस ए ऑफिशियल चैनल दे नाल जुड़ी हुई हर नेक रूह नूं सलाम है, निघा स्वागत है। जे तुसी चैनल ते पहली बारी आए हो तो चैनल नूं सबसक्राइब जरूर करो ते बैल आइकन जरूर दबाओ ताकि तुहानूं आने वाली वीडियो दी अपडेट है जो मिलती रहे बाबिओ। सो जिन्हां दी अज गल करन जा रहे हां, गोगा जी जाहर वीर पीर जी महाराज, जिन्हां नूं सारे पीर फकीर बली होलीए भी सलाम करन जांदे। बाबा जी जिस गद्दी नूं बापू जी ब्रह्म योगी जी महाराज सलाम करन जांदे सी, लाडी साईं जी सलाम करन जांदे सी, उहनां दी गल करांगे। उहनां दी अमर कथा, उहनां दा किवें जन्म होया, उहनां ने किद्दां फिर धरती दे विच वास होया, सारी गल करांगे बाबा जी। ददरेवा पिंड सी बाबा जी, शहर कह सकते हैं, पिंड कह सकते हैं। तो उत्थे दे राजा सीगे राजा जेवर ते राणी वाशल। इन्हां दे ब्याह नूं 12 साल हो गए पर इन्हां दी कोई भी औलाद ना हुई। इन्हां ने ज्योतिषियां पंडतां होर थावां ते जिद्दां जिद्दां जिथे जिथे बंदे नूं जा सकदा बंदा उत्थे गए ते ज्योतिषियां पंडतां तों पुछिया तां उन्होंने कहा भी तुहाडे घर औलाद नहीं है, पर जे तुसीं शिव अवतारी शिव भोलेनाथ सरकार दे अवतार गुरु गोरखनाथ जी की उपासना करो तो वह तुहाडी झोली खैर पा सकते हैं। तो ज्योतिषियां पंडतां ने यह भी कहा भी तुहाडी झोली च खैर गुरु गोरखनाथ ही पाउणगे। उधर गुरु गोरखनाथ जी की जिहड़ी तपस्या सी उह पूर्ण हो गई, जिहड़ी बाबा मछिंद्र नाथ जी ने उन्होंने कहा सी करन लई। तो मछिंद्र नाथ सरकार कोलों आशीर्वाद लैके तो गुरु गोरखनाथ जी दे नाल 125,000 नाथां दा जोगियां दा झुंड बना लिया उन्होंने। तो उस मंडली दा जिहड़ा आगू सी, जिन्ना कि आपां कह सकदे कि जिन्हां दी गल सुननी सी, उह सी कानीफनाथ नूं उन्होंने मंडली दा आगू बना लिया। तो इधर गुरु गोरखनाथ जी महाराज ने 12 साल का वर्त रख्या होया ते किसी सत पुरश या सत माई के हथों ही वह वर जिहड़ा आ खुलना सी। ते गुरु गोरखनाथ जी ने कानीफनाथ नूं पुछया कि इस जग दे विच सत्यां वालियां माइयां किन्नियां होईयां ने। ते कानीफनाथ कहन लगा कि सत्यां वालियां माइयां जिहड़ियां होईयां उह 4 होईयां ने। उन्होंने दस्या कि पहली धरती माता, दूजी गंगा माता, तीजी आदि शक्ति माता, ते चौथी माई जिहड़ी होई आ उह ददरेवा शहर दे रहण वाली माता वाशल होई आ। ते गुरु गोरखनाथ जी महाराज कहिंदे कि मैं 3 माइयां दे दर्शन कीते आ, माता गंगा, धरती माता ते आदि शक्ति दर्शन कीते आ, चौथी माई दे दर्शन करन लई सानूं लै के चल ददरेवा गाओ, ते सानूं चौथी माई दे दर्शन करा के लिया माता वाशल दे। ते कानीफनाथ ने उन्होंने जदों हुक्म कीता तां सारे जिहड़े लखां ही झुंड सीगा जोगियां दा नाथा दा वह कहिंदे कि चलो ददरेवा नूं चल पए। तो उत्थे राजा जयवर दे एक बाग सीगा, बाग उस बाग दे विच जाके उन्होंने डेरा करता। वो बाग कहिंदे आ कि हरिया भरिया नहीं सी, उजड़िया होया सी, पर गुरु गोरखनाथ जी दे जान नाल ना उत्थे उन्हां मस्तां दे जान नाल साईं लोकां दे जान नाल वह बाग जिहड़ा सीगा ना वह हरिया भरिया हो गया सी। ते गुरु गोरखनाथ जी उत्थे कानीफनाथ नूं कहिंदे आ कि जा, जिहड़ी तू माता सत्या वाली कहिंदा सीगा उस माई तों खैर मंग के लिया, झोली खैर पा के आ, भी खैर पवा के आ। ते आपां 12 साल दा कहिंदे जिहड़ा वर्त रख्या रोज़ा रख्या वह खोलना आ। ते एक चीज़ याद रखी कि छोटी नूं ती, वड्डी नूं मां, ते हाणदी नूं भैण समझ के अख नीवी करके जाई, अखां ना तां चक लई किते। हुण जदों काशिवनाथ उत्थे पहुँचदे आ तां उन्हां ने अलख जगाई है, हक दा नारा मारिया। ते जदों अंदर पता लग्या माता वाशल नूं कि जोगी आए आ तां उन्हां दी एक गोली सी, हीरा गोली, उहनूं कहिंदे कि जा फकीर आए आ उन्हां नूं खैर पा के आ। पर जदों हीरा गोली जांदी है ते जोगी ने अगों वह भिख्या लैण तो मना कर दिती, कहिंदे जा माता वाशल नूं कह माता वाशल आप आवे
ਅਤੇ ਭਿੱਖਿਆ ਦੇ ਵਿੱਚ ਹੀਰੇ ਨਹੀਂ ਪਾਉਣੇ, ਕੋਈ ਇਹੋ ਜਿਹੀ ਚੀਜ਼ ਨਹੀਂ ਪਾਉਣੀ, ਸਿਰਫ ਦਾਲ ਰੋਟੀ ਲੈ ਕੇ ਆਵੇ, ਆਟਾ ਲੈ ਕੇ ਆਵੇ ਅਤੇ ਭਿੱਖਿਆ ਪਾਵੇ। ਅਤੇ ਮਾਤਾ ਵਾਸ਼ਲ ਆਏ ਤਾਂ ਉਹਨਾਂ ਨੇ ਉਹਨਾਂ ਨੂੰ ਜੋਗੀ ਨੂੰ ਉਹ ਖੈਰ ਪਾਈ ਅਤੇ ਆ ਕੇ ਕਹਿਣ ਲੱਗੇ ਕਿ ਜੋਗੀਆ ਇੱਕ ਗੱਲ ਦੱਸ ਕਿ ਮਾਇਆ ਦੇ ਨਾਲ ਇਹ ਸ੍ਰਿਸ਼ਟੀ ਦੀ ਰਚਨਾ ਹੋ ਰਹੀ ਹੈ, ਮਾਇਆ ਦੇ ਨਾਲ ਹੀ ਸਾਰਾ ਕੁਝ ਚੱਲ ਰਿਹਾ, ਕਿਉਂਕਿ ਪਹਿਲਾਂ ਉਹਨਾਂ ਨੇ ਹੀਰੇ ਜਵਾਹਰਾਤ ਭੇਜੀ ਸੀ, ਹੈ ਨਾ, ਮਾਇਆ ਭੇਜੀ ਸੀ। ਤਾਂ ਜੋਗੀ ਨੇ ਮਨ੍ਹਾ ਕਰਤਾ, ਉਹ ਕਹਿੰਦੇ ਵੀ ਤੂੰ ਮਾਇਆ ਨੂੰ ਕਿਉਂ ਇਨਕਾਰ ਕਰਤਾ। ਤਾਂ ਅੱਗੋਂ ਕਾਸ਼ਿਫਨਾਥ ਕਹਿਣ ਲੱਗੇ ਕਿ ਮਾਤਾ ਜੇ ਆਪਾਂ ਮਾਇਆ ਨਾਲ ਹੀ ਮੁਹੱਬਤ ਕਰਦੇ ਹੁੰਦੇ, ਮਾਇਆ ਨਾਲ ਹੀ ਪਿਆਰ ਕਰਦੇ ਹੁੰਦੇ, ਤਾਂ ਫਿਰ ਜੰਗਲਾਂ 'ਚ ਕਾਹਨੂੰ ਰਹਿਣਾ ਸੀ। ਅਤੇ ਇਹ ਗੱਲ ਸੁਣ ਕੇ ਮਾਤਾ ਵਾਸ਼ਲ ਕਹਿਣ ਲੱਗੇ ਕਿ ਕਨਕ ਪੂਰੇ ਤੇਰੇ ਮੁੰਦਰਾਂ ਸੋਭਣ, ਸੋਭਣ ਜਪ ਮਾਲ, ਬਾਲਕਿਆਂ ਨੂੰ ਡਰਾਵਣ ਆਇਆ ਕਿ ਬਾਤਾਂ ਕਰ ਲੈ ਮੇਰੇ ਨਾਲ। ਤਾਂ ਮਾਤਾ ਵਾਸ਼ਲ ਨੇ ਉਹਨੂੰ ਆਪਣਾ ਦੁੱਖੜਾ ਸੁਣਾਉਣਾ ਸ਼ੁਰੂ ਕਰਤਾ। ਦੁੱਖੜਾ ਸੁਣ ਕੇ ਅਤੇ ਕਾਸ਼ਿਫਨਾਥ ਨੇ ਫਰਮਾਇਆ ਕਿ ਮੇਰੇ ਜਿਹੜੇ ਗੁਰੂ ਆ, ਗੁਰੂ ਗੋਰਖਨਾਥ ਜੀ, ਉਹ ਤੇਰੇ 900,000 ਬਾਗ ਦੇ ਵਿੱਚ ਪਧਾਰੇ ਆ। ਅਤੇ ਇਹ ਗੱਲ ਸੁਣ ਕੇ ਜਿਹੜੀ ਜੋਤਸ਼ੀਆਂ ਆ, ਉਹਨਾਂ ਨੇ ਕਿਹਾ ਸੀ ਨਾ ਵੀ ਗੁਰੂ ਗੋਰਖਨਾਥ ਜਿਹੜੇ ਆ ਉਹ ਤੁਹਾਡੀ ਝੋਲੀ ਖੈਰ ਪਾ ਸਕਦੇ ਆ। ਅਤੇ ਇਹ ਗੱਲ ਮਾਤਾ ਵਾਸ਼ਲ ਨੂੰ ਯਾਦ ਆ ਗਈ। ਅਤੇ ਮਾਤਾ ਵਾਸ਼ਲ ਤਾਂ ਪਹਿਲਾਂ ਹੀ ਉਹਨਾਂ ਦੀ ਇਬਾਦਤ ਕਰ ਰਹੀ ਸੀ, ਹੈ ਨਾ, ਕਿਉਂਕਿ ਪਤਾ ਸੀ, ਉਹਨਾਂ ਦਾ ਨਾਮ ਲੈ ਰਹੀ ਸੀ। ਤਾਂ ਜਦੋਂ ਉਹਨਾਂ ਨੇ ਪਤਾ ਲੱਗਿਆ ਵੀ ਉੱਥੇ ਠਹਿਰੇ ਆ, ਤਾਂ ਉਹ ਜਿਹੜਾ ਕਹਿੰਦੇ ਆ ਕਿ ਬਾਗ ਹਰਿਆ ਭਰਿਆ ਨਹੀਂ ਆ, ਉਹ ਹਰਿਆ ਭਰਿਆ ਹੋ ਗਿਆ। ਅਤੇ ਮਾਤਾ ਵਾਸ਼ਲ ਨੇ ਫਿਰ ਕਾਸ਼ਿਫਨਾਥ ਨੂੰ ਕਿਹਾ ਕਿ ਮੈਨੂੰ ਉਹਨਾਂ ਜੋਗੀਆਂ ਦੇ ਦਰਸ਼ਨ ਕਰਾ ਦਿਓ ਇੱਕ ਵਾਰੀ। ਤਾਂ ਕਾਸ਼ਿਫਨਾਥ ਕਹਿਣ ਲੱਗੇ ਕਿ ਤੁਸੀਂ ਸਵੇਰੇ ਦੁੱਧ ਅਤੇ ਰੋਟ ਦੀ ਭੋਗ ਲੈ ਕੇ ਉੱਥੇ ਸਰਕਾਰਾਂ ਦੇ ਦਰ 'ਤੇ ਆਇਓ ਅਤੇ ਤੁਹਾਡੀ ਝੋਲੀ ਪੁੱਤਰ ਦੀ ਦਾਤ ਵੀ ਪੈ ਜਾਏਗੀ। ਅਤੇ ਇਹ ਬਚਨ ਕੀਤੇ ਕਾਸ਼ਿਫਨਾਥ ਨੇ। ਤਾਂ ਉਹ ਕਾਸ਼ਿਫਨਾਥ ਨੇ ਜਦੋਂ ਬਚਨ ਕੀਤੇ, ਬਚਨ ਕਰਕੇ ਸ਼੍ਰੀ ਗੁਰੂ ਗੋਰਖਨਾਥ ਜੀ ਦੇ ਕੋਲ ਆ ਗਿਆ। ਹੁਣ ਜਦੋਂ ਆਏ ਆ ਤਾਂ ਉੱਥੇ ਭੰਡਾਰਾ ਕੀਤਾ, ਜਿਹੜਾ ਉਹਨਾਂ ਨੇ ਦਿੱਤਾ ਸੀਗਾ ਆਟਾ ਦਾਲ ਦਿੱਤੀ ਸੀਗੀ, ਉਹਦਾ ਭੰਡਾਰਾ ਕੀਤਾ। ਅਤੇ ਗੁਰੂ ਗੋਰਖਨਾਥ ਜੀ ਦਾ 12 ਸਾਲਾਂ ਦਾ ਜਿਹੜਾ ਵਰਤ ਸੀ ਉਹ ਖੁਲਾਇਆ। ਅਤੇ ਗੁਰੂ ਗੋਰਖਨਾਥ ਜੀ ਪਹਿਲਾਂ ਹੀ ਪ੍ਰਸੰਨ ਹੋ ਗਏ ਸੀ। ਅਤੇ ਇਸ ਗੱਲ ਦਾ ਬੀਬੀ ਕਾਸ਼ਲ ਨੂੰ ਪਤਾ ਲੱਗ ਗਿਆ, ਜਿਹੜੀ ਮਾਤਾ ਵਾਸ਼ਲ ਦੀ ਦੂਜੀ ਸੀਗੀ ਰਾਣੀ ਜਿਹੜੀ ਸੀਗੀ ਉੱਥੇ ਦੀ। ਤਾਂ ਉਹ ਮਾਤਾ ਕਾਸ਼ਲ ਉਹ ਗੁਰੂ ਗੋਰਖਨਾਥ ਜੀ ਦੇ ਕੋਲ ਚਲੇ ਗਈ ਭੇਸ ਬਣਾ ਕੇ ਮਾਤਾ ਵਾਸ਼ਲ ਦਾ। ਅਤੇ ਕਹਿੰਦੇ ਕਿ ਗੁਰੂ ਗੋਰਖਨਾਥ ਜੀ ਨੇ ਉਹਨਾਂ ਨੂੰ 2 ਜੌਆਂ ਦਾ ਪ੍ਰਸ਼ਾਦ ਦਿੱਤਾ ਅਤੇ ਨਾਲੇ ਗੁਰੂ ਗੋਰਖਨਾਥ ਜੀ ਨੇ ਕਹਿ ਦਿੱਤਾ ਵੀ ਇਹ 2 ਜੌਆਂ ਦੇ ਦਾਣੇ ਸਵੇਰੇ ਇਸ਼ਨਾਨ ਕਰਕੇ ਸੱਜਰੇ ਪੈਰ, ਤੜਕੇ ਪੈਰ, ਚੌਥੇ ਪੈਰ ਸ਼ਿਵਜੀ ਮਹਾਰਾਜ ਜੀ ਦਾ ਨਾਮ ਲੈ ਕੇ ਇਹਨੂੰ ਦੁੱਧ ਦੇ ਨਾਲ ਛੱਕ ਲੈਣਾ ਆ। ਅਤੇ ਉਹਨਾਂ ਨੇ ਇਹ ਵੀ ਆਖਿਆ ਵੀ ਤੇਰੇ 2 ਪੁੱਤਰ ਜੋੜੇ ਪੈਦਾ ਹੋਣਗੇ, ਉਹਨਾਂ ਦਾ ਨਾਮ ਅਰਜਨ ਅਤੇ ਸੁਰਜਨ ਰੱਖਣਾ ਆ ਅਤੇ ਉਹ ਗੜ੍ਹ ਮੰਡਲੀ ਦੇ ਰਾਜੇ ਬਣਨਗੇ। ਇਹ ਵਰਦਾਨ ਲੈ ਕੇ ਮਾਤਾ ਕਾਸ਼ਲ ਆ ਗਈ ਉੱਥੋਂ। ਹੁਣ ਉਹ ਚਲੇ ਗਈ ਮਾਤਾ ਕਾਸ਼ਲ ਅਤੇ ਉੱਥੇ ਆ ਗਈ ਰਾਣੀ ਵਾਸ਼ਲ, ਮਾਤਾ ਵਾਸ਼ਲ। ਉਹ ਆਈ ਤਾਂ ਉਹਨਾਂ ਨੂੰ ਵੇਖ ਕੇ ਗੁਰੂ ਗੋਰਖਨਾਥ ਜੀ ਉਹਨਾਂ ਨੂੰ ਕ੍ਰੋਧ ਆ ਗਿਆ ਅਤੇ ਗੁਰੂ ਗੋਰਖਨਾਥ ਜੀ ਕਹਿਣ ਲੱਗੇ ਕਿ ਹੁਣੇ ਤਾਂ ਮਾਤਾ ਤੂੰ 2 ਪੁੱਤਰਾਂ ਦਾ ਵਰ ਲੈ ਕੇ ਗਈ ਹੈ ਅਤੇ ਹੁਣੇ ਤੂੰ ਫਿਰ ਡੇਰੇ ਦੇ ਵਿੱਚ ਆ ਗਈ ਹੈ। ਅਤੇ ਮਾਤਾ ਵਾਸ਼ਲ ਕਹਿਣ ਲੱਗੀ, ਗੁਰੂ ਜੀ ਮੈਂ ਤਾਂ ਆਈ ਨਹੀਂ ਗੀ, ਹੋ ਸਕਦਾ ਮੇਰੀ ਭੈਣ ਜਿਹੜੀ ਛੋਟੀ ਹੈ ਕਾਸ਼ਲ ਉਹ ਨਾ ਆ ਗਈ ਹੋਵੇ। ਗੁਰੂ ਜੀ ਨੇ ਜਦੋਂ ਹੁਣ ਅੰਤਰ ਧਿਆਨ ਹੋਏ, ਕਿਉਂਕਿ ਕਾਸ਼ਲ ਮਾਤਾ ਨੇ ਮਾਈ ਵਾਸ਼ਲ ਦਾ ਰੂਪ ਬਣਾ ਲਿਆ ਸੀ, ਕਾਸ਼ਲ ਨੇ ਨਾ ਰਾਣੀ ਵਾਸ਼ਲ ਜੀ ਦਾ ਰੂਪ ਬਣਾ ਲਿਆ ਸੀ। ਤਾਂ ਹੁਣ ਗੁਰੂ ਗੋਰਖਨਾਥ ਜੀ ਨੇ ਜਦੋਂ ਅੰਤਰ ਧਿਆਨ ਕੀਤਾ, ਤੀਜੀ ਅੱਖ ਲਾਈ ਬਾਬਾ ਜੀ, ਤਾਂ ਉਹਨਾਂ ਨੂੰ ਲੱਗਿਆ ਪਤਾ ਵੀ ਇਹ ਤਾਂ ਬੀਬੀ ਕਾਸ਼ਲ ਸੀਗੀ ਜਿਹੜੀ ਉਹ ਧੋਖੇ ਨਾਲ 2 ਫਲ ਲੈ ਗਈ ਆ। ਤਾਂ ਅੱਗੋਂ ਗੁਰੂ ਗੋਰਖਨਾਥ ਜੀ ਕਹਿਣ ਲੱਗੇ ਵੀ ਮਾਤਾ ਵਾਸ਼ਲ ਨੂੰ ਵੀ, ਰਾਣੀ ਵਾਸ਼ਲ ਨੂੰ ਕਿ ਮਾਤਾ ਤੇਰੇ ਤਾਂ ਕੋਈ ਧੀ ਪੁੱਤ ਹੈ ਨਹੀਂ ਹੁਣ। ਪਰ ਹੁਣ ਮਾਤਾ ਵਾਸ਼ਲ, ਰਾਣੀ ਵਾਸ਼ਲ ਕਿੱਥੋਂ ਦੇਖੇ ਇਹ ਗੱਲ ਵੀ ਮੈਨੂੰ ਧੀ ਪੁੱਤ ਨਹੀਂ ਮਿਲਣਾ। ਉਹ ਕਹਿੰਦੇ ਤੇਰੇ ਘਰੋਂ ਮੈਂ ਜੇ ਖਾਲੀ ਜਾਣਾ ਕਿ ਫਿਰ ਸਾਧ ਕਹਾਉਣਾ ਹੀ ਹਟ ਜਾ ਬਾਬਾ, ਫਿਰ ਨਾਥ ਕਹਾਉਣਾ ਹੀ ਹਟ ਜਾ, ਗੁਰੂ ਕਹਾਉਣਾ ਹੀ ਹਟ ਜਾ, ਵੀ ਮੈਂ ਤੇਰੇ ਘਰੋਂ ਵੀ ਖਾਲੀ ਜਾਣਾ, ਕਿਉਂਕਿ ਗੁਰੂ ਪੀਰ ਦੇ ਘਰੋਂ ਤਾਂ ਕੋਈ ਖਾਲੀ ਜਾਂਦਾ ਹੀ ਨਹੀਂ। ਤਾਂ ਕਹਿੰਦਾ ਵੀ ਜੇ ਮੈਂ ਤੇਰੇ ਘਰੋਂ ਵੀ ਖਾਲੀ ਜਾਣਾ ਤਾਂ ਫਿਰ ਤੂੰ ਨਾਥ ਕਹਾਉਣ ਹਟ ਜਾ। ਜਦੋਂ ਗੁਰੂ ਗੋਰਖਨਾਥ ਜੀ ਨੇ ਇਹ ਗੱਲ ਸੁਣੀ ਵੀ ਕਹਿੰਦੇ ਕੋਈ ਨਹੀਂ ਮਾਤਾ ਬਹਿ ਜਾ, ਉਹਨਾਂ ਨੇ ਉਹਨੂੰ ਦਿਲਾਸਾ ਦਿੱਤਾ ਵੀ ਤੇਰੇ ਘਰ ਵੀ ਹੋਊਗਾ ਧੀ ਪੁੱਤ। ਉਹ ਹੁਣ ਆਪਣੇ ਭੋਲੇਨਾਥ ਜੀ ਕੋਲ ਜਾਂਦੇ ਆ, ਗੁਰੂ ਗੋਰਖਨਾਥ ਜੀ ਅੰਤਰ ਧਿਆਨ ਹੋ ਕੇ ਸ਼ਿਵਜੀ ਮਹਾਰਾਜ ਨਾਲ ਗੱਲ ਕਰਦੇ ਆ। ਤਾਂ ਉਹਨਾਂ ਨੇ ਦੱਸਿਆ ਕਿ ਤੈਨੂੰ ਪਤਾਲ ਦੇ ਵਿੱਚੋਂ ਉਹ ਚੀਜ਼ ਮਿਲੂਗੀ ਜਿਹਦੀ ਤੁਸੀਂ ਤਲਾਸ਼ ਕਰ ਰਹੇ ਹੋ, ਗੁਰੂ ਗੋਰਖਨਾਥ ਜੀ ਨੂੰ ਆਖਿਆ ਸ਼ਿਵਜੀ ਭੋਲੇਨਾਥ ਨੇ। ਉੱਧਰ ਉਹ
माता नूं दिलासा दे के आए आ वी तूं भगती कर, कोई नहीं। उन्होंने भगती करनी शुरू कर दिती ते उन्होंने कहा भी तेनों भी पुत मिलेगा। ये फिर गुरु गोरखनाथ जी महाराज उदों कहिंदे आ कि पताल दे विच गए, पताल लोक दे विच नूर दी चादर लैके पताल लोक दे विच निकल गए। पताल लोक दे विच राजे उजैन दे घर शामवेद लड़का जिहड़ा सीगा उह पैदा होया सी। अजे दाई जिहड़ी सी उह नाड़ू कट्टण जा ही रही सी ते गुरु गोरखनाथ जी दी निगाह पै गई उत्थे बाबिओ। तो गुरु गोरखनाथ जी ने कहिंदे उह चुक के उहदा इक गोंदा बना लिया है ते तपस्या करके उहदा एक बूटी दे विच उहनूं तब्दील कर दित्ता। उहदी गुगल बूटी सी उह जिहड़ी गुरु गोरखनाथ जी ने उस नाड़ू दे कोलों देखी चक्की सी जिहड़ी, तां उह गुगल बूटी बनाई उहनां ने उह चक लिया गोंदा ते उसनूं डब्बी विच पा के ते अपने कोल रख लिया। ते जदों मात लोक विच पहुँचे, धरती ते पहुँचे ते सरकार ने कहा कि आपां बंगाल जाणा है। उधर माता वाशल जिहड़ी सी उह तपस्या ते ही बैठे सी ते गुरु जी कहिंदे वी असीं बंगाल नूं जाणा है। तो बंगाल पहुँच गए सारे जिहड़े नाथां दा झुंड सीगा उह भी बंगाल नूं चल पिया। तो उत्थे इक शीतलगढ़ पिंड है जो कि छिंजी राजे दा पिंड है। तो उस शहर दे विच ना इक काला बाग आ, उस काले बाग दे विच सरकारां ने डेरे ला ले। उत्थे बैठे हुण जिहड़े चेले सीगे गुरु जी दे उह कहिण लगे वी गुरु जी हुण तां भुख दी तृष्णा होई है, वी रोटी पाणी दा की करिए। ਤਾਂ ਗੁਰੂ ਜੀ ਕਹਿੰਦੇ ਜਾਓ ਸ਼ਹਿਰ 'ਚ ਭਿੱਖਿਆ ਮੰਗ ਕੇ ਲਿਆਓ। ਪਰ ਕਹਿੰਦੇ ਕਿ ਇਹ ਜਿਹੜਾ ਦੇਸ਼ ਆ, ਇਹ ਜਿਹੜਾ ਸ਼ਹਿਰ ਆ, ਇਹ ਜਾਦੂਖੋਰਾਂ ਦਾ ਆ, ਤਾਂ ਇੱਥੇ ਧਿਆਨ ਨਾਲ ਜਾਇਓ। ਅਤੇ ਗੁਰੂ ਜੀ ਦਾ ਹੁਕਮ ਮੰਨ ਕੇ ਜਦੋਂ ਹੁਣ ਚੇਲੇ ਚਲੇ ਗਏ ਉੱਥੇ ਭਿੱਖਿਆ ਮੰਗਣ, ਅਤੇ ਉਹ ਦੂਜੇ ਪਾਸੇ ਹੁਣ ਜਦੋਂ ਚੇਲੇ ਜਾਂਦੇ ਆ ਤਾਂ ਚੇਲਿਆਂ ਦੇ ਉੱਤੇ ਜਿਹੜੀਆਂ ਉੱਥੇ ਜਾਦੂਗਰ ਔਰਤਾਂ ਸੀਗੀਆਂ ਉਹਨਾਂ ਨੇ ਉਹਨਾਂ ਦੇ ਉੱਤੇ ਜਾਦੂ ਕਰ ਦਿੱਤਾ ਬਾਬਾ ਜੀ। ਉਹਨਾਂ 'ਤੇ ਜਾਦੂ ਕਰ ਦਿੱਤਾ ਤਾਂ ਉਹ ਜਿਹੜੇ 1.25 ਲੱਖ ਚੇਲੇ ਸੀ ਉਹ ਉਹਨਾਂ ਨੇ ਜਿਹੜੀਆਂ ਬੀਬੀਆਂ ਸੀਗੀ ਜਾਦੂਗਰਨੀਆਂ ਉਹਨਾਂ ਨੇ ਗਾਇਬ ਕਰ ਲਿਆ। ਅਤੇ ਗੁਰੂ ਗੋਰਖਨਾਥ ਜੀ ਨੂੰ ਇਸ ਗੱਲ ਦੀ ਖਬਰ ਪਹੁੰਚੀ ਵੀ ਮੇਰੇ 1.25 ਲੱਖ ਚੇਲੇ ਜਿਹੜੇ ਸੀ ਉਹ ਗਾਇਬ ਕਰ ਲਏ ਇਹਨਾਂ ਜਾਦੂਗਰਨੀਆਂ ਨੇ। ਅਤੇ ਉਹਨਾਂ ਦਾ ਜਿਹੜਾ ਰੰਗ ਰੂਪ ਸੀ ਉਹ ਬਦਲ ਦਿੱਤਾ ਸੀ, ਕਿਸੇ ਨੂੰ ਬੱਕਰਾ ਬਣਾਤਾ, ਕਿਸੇ ਨੂੰ ਕੁਛ ਬਣਾਤਾ, ਕਿਸੇ ਨੂੰ ਕੁਛ ਬਣਾਤਾ ਉਹਨਾਂ ਚੇਲਿਆਂ ਨੂੰ। ਹੁਣ ਇਸ ਗੱਲ 'ਤੇ ਗੁਰੂ ਗੋਰਖਨਾਥ ਜੀ ਨੂੰ ਕ੍ਰੋਧ ਤਾਂ ਚੜ੍ਹਨਾ ਹੀ ਸੀ, ਉਹਨਾਂ ਨੂੰ ਕ੍ਰੋਧ ਚੜ੍ਹਿਆ। ਉਹਨਾਂ ਨੇ ਸਾਰੇ ਹੀ ਸ਼ਹਿਰ ਦਾ ਜੋ ਜਲ ਸੀ, ਜੋ ਪਾਣੀ ਸੀ, ਉਹ ਕਾਲੇ ਬਾਗਾਂ ਦੇ ਵਿੱਚ ਇਕੱਠਾ ਕਰ ਲਿਆ। ਹੁਣ ਜੋ ਵੀ ਉਸ ਸ਼ਹਿਰ 'ਚ ਵਾਸਾ ਕਰਦੇ ਸੀ, ਵਸਨੀਕ ਸੀ ਉੱਥੇ ਦੇ, ਉਹਨਾਂ ਨੂੰ ਹੁਣ ਪਾਣੀ ਪੀਣ ਨੂੰ ਨਾ ਮਿਲ ਰਿਹਾ ਅਤੇ ਪਾਣੀ ਤੋਂ ਬਿਨਾਂ ਜ਼ਿੰਦਗੀ ਔਖੀ ਹੋ ਜਾਂਦੀ। ਅਤੇ ਪਾਣੀ ਹੈ ਹੀ ਨਹੀਂ ਸੀ, ਗੁਰੂ ਜੀ ਨੇ ਸਾਰਾ ਕਰਕੇ ਆਪਣੇ ਕੋਲ ਹੀ ਬੁਲਾ ਲਿਆ, ਸਾਰਾ ਪਾਣੀ ਕਾਲੇ ਬਾਗ ਦੇ ਵਿੱਚ ਇਕੱਠਾ ਕਰ ਲਿਆ। ਜਦੋਂ ਸ਼ਹਿਰ ਦੇ ਲੋਕਾਂ ਨੂੰ ਹੁਣ ਪਾਣੀ ਨਾ ਮਿਲਿਆ ਤਾਂ ਉਹਨਾਂ ਨੂੰ ਪਤਾ ਲੱਗਿਆ, ਉਹ ਬੀਬੀਆਂ ਨੂੰ ਵੀ ਪਤਾ ਲੱਗਿਆ ਕਿ ਜਿਹੜੇ ਕਾਲੇ ਬਾਗ ਦੇ ਤਾਲ ਆ ਨਾ ਉਹ ਸਾਰੇ ਪਾਣੀ ਨਾਲ ਭਰਪੂਰ ਹੋਏ ਪਏ ਆ। ਗੁਰੂ ਜੀ ਨੇ ਉੱਥੇ ਇਕੱਠਾ ਕਰ ਲਿਆ ਸਾਰਾ। ਅਤੇ ਉਹ ਹੁਣ ਜਿਹੜੀਆਂ ਬੀਬੀਆਂ ਸੀਗੀਆਂ ਸਾਰੀਆਂ ਇਕੱਠੀਆਂ ਹੋ ਕੇ ਪਾਣੀ ਲੈਣ ਆਈਆਂ, ਜਿਨ੍ਹਾਂ ਨੇ ਚੇਲਿਆਂ ਨੂੰ ਕੁਛ ਬਣਾਤਾ ਸੀ, ਕਿਸੇ ਨੂੰ ਕੁਛ ਬਣਾਤਾ ਸੀ। ਤਾਂ ਗੁਰੂ ਗੋਰਖਨਾਥ ਜੀ ਨੇ ਫਿਰ ਭਭੂਤੀ ਮਾਰ ਕੇ ਉਹਨਾਂ ਨੂੰ ਕਰੂਪ ਰੂਪ ਦੇਤਾ। ਉਹਨਾਂ ਦਾ ਰੂਪ ਜਿਹੜਾ ਉਹਨਾਂ ਨੂੰ ਮਾਣ ਕਰਦੀਆਂ ਸੀ, ਰੂਪ ਦਾ, ਜਾਦੂ ਦਾ, ਉਹ ਸਾਰਾ ਕੁਛ ਖੋਲਿਆ, ਉਹਨਾਂ ਨੂੰ ਕਰੂਪ ਕਰ ਦਿੱਤਾ। ਹੁਣ ਸ਼ਹਿਰ ਦੇ ਲੋਕਾਂ ਨੂੰ ਵੀ ਪਤਾ ਲੱਗ ਗਿਆ ਵੀ ਇੱਦਾਂ ਹੋ ਗਿਆ। ਫਿਰ ਉਹ ਸਾਰੇ ਲੋਕ ਇਕੱਠੇ ਹੋ ਕੇ ਆਏ, ਉਹਨਾਂ ਨੇ ਬਾਬਾ ਜੀ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ, ਗੁਰੂ ਜੀ ਮਹਾਰਾਜ, ਬਖਸ਼ ਦਿਓ, ਇੱਕ ਰੂਪ ਔਰਤਾਂ ਨੂੰ ਠੀਕ ਕਰ ਦਿਓ, ਇਹਨਾਂ ਨੂੰ ਰੂਪਵਤੀ ਦੁਬਾਰਾ ਕਰ ਦਿਓ, ਐਂ ਨਾ ਕਰੋ ਵੀ, ਸਾਨੂੰ ਬਖਸ਼ ਦਿਓ, ਸਾਨੂੰ ਮਾਫ਼ ਕਰ ਦਿਓ। ਅਤੇ ਮਹਾਰਾਜ ਗੁਰੂ ਗੋਰਖਨਾਥ ਜੀ ਕਹਿਣ ਲੱਗੇ ਪਹਿਲਾਂ ਫਿਰ ਸਾਡੇ ਚੇਲੇ ਛੱਡੋ ਪਹਿਲਾਂ, ਅਤੇ ਫਿਰ ਤੁਹਾਡੀਆਂ ਔਰਤਾਂ ਠੀਕ ਹੋਣਗੀਆਂ। ਤਾਂ ਕੁਛ ਜਿੱਦਾਂ ਮੂਹਤਵਰ ਨਹੀਂ ਹੁੰਦੇ, ਜਿੱਦਾਂ ਮੁੱਖ ਬੰਦੇ ਹੁੰਦੇ, ਕੋਈ ਮੁਖੀ ਹੁੰਦੇ, ਉਹਨਾਂ ਨੇ ਕਿਹਾ ਵੀ ਬਾਬਾ ਜੀ ਔਰਤਾਂ ਠੀਕ ਹੋਣਗੀਆਂ ਤਾਂ ਚੇਲੇ ਪੂਰੇ ਹੋਣਗੇ ਜੀ। ਅਤੇ ਗੁਰੂ ਗੋਰਖਨਾਥ ਜੀ ਨੇ ਫਿਰ ਔਰਤਾਂ ਠੀਕ ਕਰਤੀਆਂ ਅਤੇ ਉਹਨਾਂ ਔਰਤਾਂ ਨੇ ਚੇਲੇ ਠੀਕ ਕਰ ਦਿੱਤੇ ਬਾਬਾ ਜੀ। ਅਤੇ ਸਾਰੀ ਗੱਲਬਾਤ ਦੇਖ ਕੇ, ਸਾਰੇ ਕੋਤਕ ਦੇਖ ਕੇ, ਚਮਤਕਾਰ ਦੇਖ ਕੇ, ਫਿਰ ਸਾਰੇ ਸ਼ਹਿਰ ਦੇ ਵਿੱਚ ਰੌਲਾ ਪੈ ਗਿਆ ਵੀ ਸੰਤ ਜਿਹੜੇ ਨੇ, ਇਹ ਨਾਥ ਨੇ ਜਿਹੜੇ ਗੁਰੂ ਗੋਰਖਨਾਥ ਹੋਰੀ, ਇਹ ਬਹੁਤ ਜ਼ਿਆਦਾ ਕਰਨੀ ਵਾਲੇ ਨੇ। ਆਪਾਂ ਦੁਬਾਰਾ ਉੱਥੇ ਆਵਾਂਗੇ ਕਿ ਗੁੱਗਾ ਜੀ ਦਾ ਕਿੱਦਾਂ ਜਨਮ ਹੋਇਆ, ਇਹਦੇ ਵਿੱਚ ਜਿਨ੍ਹਾਂ ਦਾ ਗੁੱਗਾ ਜੀ ਨਾਲ ਵਿਆਹ ਹੋਇਆ ਉਹਨਾਂ ਨੂੰ ਕਿੱਦਾਂ ਵਾਰ ਮਿਲਿਆ, ਇਹਦੇ 'ਚ ਉਹ ਵੀ ਗੱਲ ਕਰ ਰਹੇ ਹਾਂ। ਅਤੇ ਗੁੱਗਾ ਜੀ ਨੂੰ ਕਿੱਦਾਂ ਜਨਮ ਮਿਲਿਆ ਉਹ ਵੀ ਗੱਲ ਕਰਦੇ, ਕਿੱਦਾਂ ਉਹਨਾਂ ਨੂੰ ਜਨਮ ਦਿੱਤਾ ਗੁਰੂ ਗੋਰਖਨਾਥ ਜੀ ਨੇ, ਕਿਵੇਂ ਵਾਰ ਦਿੱਤਾ। ਅਤੇ ਗੁਰੂ ਗੋਰਖਨਾਥ ਜੀ ਦਾ ਜਦੋਂ ਉੱਥੇ ਨਾਮ ਹੋ ਗਿਆ, ਰੌਲਾ ਪੈ ਗਿਆ ਕਿ ਬਹੁਤ ਕਰਨੀ ਵਾਲੇ ਸੰਤ ਆ। ਅਤੇ ਇਹ ਗੱਲ ਸੁਣ ਕੇ ਜਿਹੜੇ ਉੱਥੇ ਦੇ ਰਾਜਾ ਛਿੰਝੀ ਸੀ ਅਤੇ ਰਾਣੀ ਗੌੜਾ ਸੀ, ਉਹ ਵੀ ਬੇਔਲਾਦੇ ਸੀ, ਉਹ ਵੀ ਗੁਰੂ ਜੀ ਕੋਲ ਆਏ ਅਤੇ ਉਹਨਾਂ ਨੇ ਵੀ ਆਪਣਾ ਦੁੱਖ ਸੁਣਾਇਆ ਕਿ ਸਰਕਾਰ ਸਾਡੇ ਤਾਂ ਔਲਾਦ ਨਹੀਂ ਕੋਈ। ਫਿਰ ਗੁਰੂ ਗੋਰਖਨਾਥ ਜੀ ਨੇ ਉਹਨਾਂ ਨੂੰ ਵੀ ਵਰ ਦਿੱਤਾ
ਅਤੇ ਉਹਨਾਂ ਨੂੰ ਰਾਣੀ ਸ਼੍ਰੀਅਲ ਬਖਸ਼ਤੀ ਉਹਨਾਂ ਨੇ ਰਾਣੀ ਸ਼੍ਰੀਅਲ ਦਾ ਵਰ ਦਿੱਤਾ ਸੀ ਵੀ ਉਸ ਕੁੜੀ ਦਾ ਨਾਮ ਸ਼੍ਰੀਅਲ ਹੋਊਗਾ ਤਾਂ ਉਹਨਾਂ ਨੇ ਉਹ ਵੀ ਵਰ ਦਿੱਤਾ ਵੀ ਕੁੜੀ ਹੋਊਗੀ ਤੁਹਾਡੇ ਘਰ ਅਤੇ ਉਹਨਾਂ ਨੇ ਵਚਨ ਕੀਤੇ ਕਿ ਇਸ ਦਾ ਜਿਹੜਾ ਨਿਕਾਹ ਹੋਊਗਾ ਜਿਹੜਾ ਵਿਆਹ ਹੋਊਗਾ ਉਹ ਮੈਰਿਜ ਹੋਊਗੀ ਜਿਹੜੀ ਉਹ ਗੁੱਗਾ ਜਾਹਰ ਵੀਰ ਨਾਲ ਹੋਊਗੀ ਇਹ ਸੁਨੇਹਾ ਦੇ ਕੇ ਵੀ ਇਹ ਨੀਤੀ ਦਾ ਤੈਅ ਕੀਤੀ ਹੋਈ ਗੱਲ ਆ ਵੀ ਦੋਨਾਂ ਦਾ ਵਿਆਹ ਹੋਊਗਾ ਉਹਨਾਂ ਨੂੰ ਇਹ ਸੁਨੇਹਾ ਦੇ ਕੇ ਗੁਰੂ ਗੋਰਖਨਾਥ ਜੀ ਵਾਪਸ ਬਾਗੜ ਸ਼ਰੀਫ ਆ ਗਏ ਜੀ ਅਤੇ ਇੱਥੇ ਆ ਕੇ ਉਹਨਾਂ ਨੂੰ ਪਤਾ ਲੱਗਿਆ ਕਿ ਜਿੱਦਾਂ ਮਾਤਾ ਵਾਸ਼ਲ ਜੀ ਨੂੰ ਕਹਿ ਗਏ ਸੀ ਨਾ ਕਿ ਗੌਰੀ ਸ਼ੰਕਰ ਦੀ ਤੁਸੀਂ ਉਪਾਸਨਾ ਕਰਨੀ ਆ ਅਤੇ ਉਹਨਾਂ ਦਾ ਇਸ਼ਨਾਨ ਕਰਾਉਣਾ ਆ ਅਤੇ ਉਹ 12 ਸਾਲ ਤੋਂ ਮਾਤਾ ਜਿਹੜੀ ਵਾਸ਼ਲ ਸੀਗੀ ਉਹ ਉੱਥੇ ਇਬਾਦਤ ਦੇ ਵਿੱਚ ਸੀ ਉਹ ਰੱਬ ਦਾ ਨਾਮ ਲੈ ਰਹੀ ਸੀ ਜਿਹੜੀ ਭਗਤੀ 'ਤੇ ਬਿਠਾ ਕੇ ਗਏ ਸੀ ਜਿੱਥੇ ਬਿਠਾ ਕੇ ਗਏ ਸੀ ਮਾਤਾ ਵਾਸ਼ਲ ਉੱਥੇ ਹੀ ਬੈਠੀ ਸੀ 12 ਸਾਲ ਬੀਤ ਗਏ ਸੀ ਇਸ ਗੱਲ ਨੂੰ ਅਤੇ ਗੁਰੂ ਗੋਰਖਨਾਥ ਨੇ ਵਰ ਦੇਣਾ ਸੀਗਾ ਮਾਤਾ ਵਾਸ਼ਲ ਨੂੰ ਅਤੇ ਉਹ ਇਹ ਯਾਦ 'ਚ ਨਹੀਂ ਸੀਗੇ ਵੀ ਮੈਂ ਉਹ ਗੁੱਗਾ ਜੀ ਜਿਹੜੀ ਗੁੱਗਲ ਬੂਟੀ ਲਿਆਂਦੀ ਸੀ ਉਹ ਇਹ ਭੋਲੇਨਾਥ ਨੇ ਫਿਰ ਉਹਨਾਂ ਨੂੰ ਆਕਾਸ਼ਵਾਣੀ ਯਾਦ ਕਰਾਈ ਸੀ ਸ਼ਿਵਜੀ ਮਹਾਰਾਜ ਮਹਾਕਾਲ ਮਹਾਦੇਵ ਦੇਵਾਂ ਦੇ ਦੇਵ ਸ਼ਿਵਜੀ ਮਹਾਰਾਜ ਭੋਲੇਨਾਥ ਨੇ ਆਕਾਸ਼ਵਾਣੀ ਕੀਤੀ ਕਿ ਇਹ ਗੋਰਖ ਤੇਰੇ ਜੋਗ ਦੇ ਵਿੱਚ ਇੱਕ ਡੱਬੀ ਹੈ ਉਸ ਡੱਬੀ ਦੇ ਵਿੱਚ ਆ ਗੁੱਗਲ ਬੂਟੀ ਅਤੇ ਉਹ ਗੁੱਗਲ ਬੂਟੀ ਮਾਤਾ ਨੂੰ ਪ੍ਰਸ਼ਾਦ ਦੇ ਵਿੱਚ ਦੇ ਦੇ ਅਤੇ ਮਾਤਾ ਨੂੰ ਦੇ ਦਿਓ ਅਤੇ ਮਾਤਾ ਜੀ ਦੇ ਪੁੱਤਰ ਪੈਦਾ ਹੋ ਜਾਊਗਾ ਕਿਉਂਕਿ ਸ਼ਿਵ ਸ਼ਕਤੀ ਦੀ ਉਪਾਸਨਾ ਕਰਨ ਲਈ ਕਹਿ ਗਏ ਸੀ ਅਤੇ ਉਹਨਾਂ ਨੇ ਆਪ ਹੀ ਖੇਡ ਰਚਾਈ ਸੀ ਸ਼ਿਵ ਜੀ ਮਹਾਰਾਜ ਨੇ ਅਤੇ ਗੁਰੂ ਗੋਰਖਨਾਥ ਜੀ ਨੇ ਫਿਰ ਮਾਤਾ ਵਾਸ਼ਲ ਨੂੰ ਬੁਲਾ ਕੇ ਉਹ ਗੁੱਗਲ ਬੂਟੀ ਦਾ ਪ੍ਰਸ਼ਾਦ ਦਿੱਤਾ ਅਤੇ ਕਿਹਾ ਕਿ ਸਵੇਰੇ ਤੜਕੇ ਉੱਠ ਕੇ ਇਸ਼ਨਾਨ ਕਰਕੇ ਕਊ ਦੇ ਦੁੱਧ ਦੇ ਨਾਲ ਇਹ ਪ੍ਰਸ਼ਾਦ ਲੈਣਾ ਹੈ ਅਤੇ ਆਸ਼ੀਰਵਾਦ ਦਿੱਤਾ ਕਿ ਇੱਦਾਂ ਦਾ ਪੁੱਤਰ ਹੋਊਗਾ ਜੋ ਪੀਰਾਂ ਦਾ ਪੀਰ ਹੋਊਗਾ ਅਤੇ ਵੀਰਾਂ ਦਾ ਵੀਰ ਹੋਊਗਾ ਕਿ ਵਲੀਆਂ 'ਚੋਂ ਵਲੀ ਸੂਰਮਿਆਂ ਤੋਂ ਸੂਰਮਾ ਨੀਲੇ ਘੋੜੇ ਦੀ ਸਵਾਰੀ ਕਰੂਗਾ ਅਤੇ ਫਿਰ ਗੁੱਗਲ ਉਹਨਾਂ ਨੇ ਬੂਟੀ ਜਿਹੜੀ ਸੀ ਮਾਤਾ ਵਾਸ਼ਲ ਨੂੰ ਦੇ ਦਿੱਤੀ ਫਿਰ ਗੁੱਗਾ ਜੀ ਦਾ ਜਨਮ ਹੋਇਆ ਗੁੱਗਾ ਜਾਹਰ ਵੀਰ ਪੀਰ ਜੀ ਮਹਾਰਾਜ ਜੀ ਦਾ ਗੁਰੂ ਗੋਰਖਨਾਥ ਜੀ ਦੇ ਆਸ਼ੀਰਵਾਦ ਦੇ ਨਾਲ ਉਹ ਗੁੱਗਲ ਬੂਟੀ ਦੇ ਪ੍ਰਸ਼ਾਦ ਦੇ ਨਾਲ ਸੋ ਜੇ ਕੋਈ ਗੱਲ ਸੁਣਾਉਂਦਾ ਗਲਤੀ ਹੋ ਗਈ ਹੋਏ ਬਾਬਿਓ ਤਾਂ ਮਾਫ਼ੀ ਦਾ ਹੱਕਦਾਰ ਹਾਂ ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਇਸੇ ਦੂਸਰੇ ਭਾਗ ਦੇ ਨਾਲ ਜੈ ਸਾਈਂ ਜੀ ਦੀ ਜੈ ਗੁੱਗਾ ਜਾਹਰ ਵੀਰ ਪੀਰ ਜੀ ਸਵਾਮੀ ਜੀ ਮਹਾਰਾਜ ਜੀ ਜੈ ਬਾਪੂ ਜੀ ਬ੍ਰਹਮ ਯੋਗੀ ਜੀ ਮਹਾਰਾਜ ਜੀ ਗੁਰੂ ਗੋਰਖਨਾਥ ਜੀ ਮਹਾਰਾਜ।